हलका जलालाबाद वालों दो भैणों वालों मिलकर एक शरारती व्यक्ति को पुलिस के हवाले किया गया। पूरा मामला इस कि उक्त व्यक्ति वालों कुड़िया नू ब्लैकमेल किया जा रहा है और उन्होंने अपने नाल सांझ रखने लई मजबूर कर रहा है और हुण वह इन्हां दा नजायज़ फायदा चुकना चाहुंदा सी, इसलिए वह बार बार इन्हां कुड़ियों का पिछा करके तंग परेशान कर रहा है और फोटो वायरल करन दीआं धमकियां भी दे रहा है और कुड़ियों नू जानों मार अते मुंह ते तेजाब सुट्टण दी भी धमकी दित्ती गई सी। सर कुछ दिन पहला ये साढ़े सानू बहुत तंग कर रहा है, सानू दोनों भैणों नू इन्हें साढ़े घर तो निकल के बहुत तेज़ रफ्तार नाल कार लैके आंदा सी जो कि साढ़े पूरी गली दे बच्चों वास्ते नुकसान सीगा। इन्हें पूरे गड्डी दे विच साउंड ला के पूरे आवाजोरों आवाजा नाल होरन मारदा सी अते उत्तो सानू तंग करदा सी। इन्हें साढ़े बाइक नू भी नुकसान करन दी कोशिश कीती अते साढ़े नाल दे गवांडी जसविंदर कौर उन्होंने इन्हें उन्हां नू भी मारन की कोशिश की, उन्होंने व्हीकल उन्होंने उपर लत ते चढ़ाने की कोशिश की। उस तो बाद असी इन्हें परचा करवाया, अज दोबारा इन्हें सानू तंग करन की कोशिश की। असी आए सी स्टेट बैंक ऑफ इंडिया जलालाबाद च, ते इन्हें इन्हें मेरी सिस्टर नू हाथ पाने की कोशिश की, तो मैं जो कि इनू झिड़किया, इन्हें फिर सानू दोबारा गाल कढ़ी अते ए बाइक लैके दूसरी गली मुड़ गया। असी भी उत्थों निकले तो दूसरी गली मैं ये पिछे एक्टिवा लगा ली, उत्थे जाके पुलिस खड़ी हुई सी जिन्हां नू मैं कंप्लेंट की कि सर ये सानू बहुत तंग कर रहा है। कुछ दिन पहला इन्हें साड़िया फोटोआं भी वायरल करन दी सानू बहुत कोशिश की कि सानू डरांदा सीगा, ब्लैकमेल करदा सी कि मैं तुहाडियां फोटोआं लीक कर दांगा वायरल कर दांगा। सो सर इहदे ते पूरी पूरी की जाए, इहनू सज़ा दिती जाए जो कि अगलियां कुड़ियां नू ना तंग करे। हाँ जी सर, मेरी वड्डी सिस्टर नाल चंडीगढ़ इनू भी पहला उत्थे तंग करता सी, बहुत करता सी, पर असी इनू बहुत इग्नोर किया, असी क्या चल कोई ना। पर हुण ये फिर दोबारा तो ही वो गल, इन्हें मैनू भी मैं ट्यूशन जाती सी तो इन्हें मेरे पिछे बाइक ला के मैनू बहुत बार डरांदा सी कि मैं तेरी फोटो वायरल कर दाँगा, मैं तेरी भैन दी फोटो वायरल कर दाँगा। असी फिर भी इनू इग्नोर किया, असी चाहते हैं कि इनू पूरी पूरी सज़ा दिती जाए जो कि अगलिया कुड़िया की जिंदगी ना खराब करे। नहीं सर, नहीं सर पाइया नहीं गया, बस धमकिया देता, ब्लैकमेल करता। हाँ जी सर, मैं धमकिया दिता सी कि मैं तेनों वो कर दाँगा, तेरे पापा नू ये करांगा, उन्हें बदनाम करांगा, तेरे भरा नू मारांगा, तेरे ते एसिड सिटांगा जो ताड़े जलालाबाद से पहला भी हो सर। ये कहना सी कि मेरे नाल गल करो, मैं गल नहीं करना चाहती सी। हाँ जी सर, सर अज तो फिर उही कि असी आ रहे सी, सानू बहुत पुट्ठा बोलिया, इन्हें गाल कढ़ी आ, तो उस तो बाद असी फिर सर हैल्प लई और धरना बाहर लग्या सी, ते उत्थे अंकल खड़े सी पुलिस वाले उन्हां तों। ਹੁਣ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਤੁਸੀਂ ਕਿਰਪਾ ਕੀਤਾ, ਹੁਣ ਕਿਸ ਤਰੀਕੇ ਦੀ ਮੰਗ ਕਰਦੇ? ਸਰ ਬਸ ਇਹਨੂੰ ਸਜ਼ਾ ਦਿੱਤੀ ਜਾਵੇ। ਇਸ ਬਾਬਤ ਜਦੋਂ ਲੜਕੇ ਦੇ ਪਿਤਾ ਤੋਂ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਲੜਕੀਆਂ ਪਿਛਲੇ ਕਈ ਸਾਲਾਂ ਤੋਂ ਮੇਰੇ ਬੇਟੇ ਨੂੰ ਜਾਣਦੀਆਂ ਹਨ ਅਤੇ ਇਹ ਜੋ ਦੋਸ਼ ਮੇਰੇ ਲੜਕੇ 'ਤੇ ਲਗਾ ਰਹੀਆਂ ਹਨ ਇਹ ਬੇਬੁਨਿਆਦ ਨੇ। ਜਦੋਂ ਮੀਡੀਆ ਨੇ ਪਿਤਾ ਤੋਂ ਪਰਚੇ ਬਾਰੇ ਪੁੱਛਿਆ ਤਾਂ ਉਹ ਸਾਫ਼ ਹੀ ਮੁੱਕਰ ਗਿਆ ਅਤੇ ਉਸਨੇ ਕਿਹਾ ਕਿ ਮੇਰੇ ਬੇਟੇ ਉੱਤੇ ਕਿਸੇ ਤਰ੍ਹਾਂ ਦਾ ਵੀ ਕੋਈ ਪਰਚੇ ਬਾਰੇ ਮੈਨੂੰ ਪਤਾ ਨਹੀਂ ਹੈ। ਪਹਿਲੇ ਅੱਜ ਤੋਂ ਇਹ ਸਾਲ ਡੇਢ ਪਹਿਲੇ ਦੇ ਬੱਚੇ ਆਪਸ 'ਚ ਇਕੱਠੇ ਬਹਿੰਦੇ ਸੀ, ਉੱਠਦੇ ਸੀਗੇ, ਆਉਣਾ ਜਾਣਾ ਸੀਗਾ ਇਹਨਾਂ ਦਾ, ਅਤੇ ਮੇਰੇ ਕੋਲ ਚੰਡੀਗੜ੍ਹ ਉੱਥੇ ਮੋਹਾਲੀ ਦੇ ਵਿੱਚ ਰਹਿੰਦੇ ਸੀ, ਮੈਂ ਉੱਥੇ ਲੱਕੜ ਦਾ ਕੰਮ ਕਰਦਾ। ਅਤੇ ਕੁੜੀ ਵੀ ਉਦੋਂ ਨਾਲ ਰਹਿੰਦੀ ਸੀ? ਹਾਂ ਰਹਿੰਦੀ ਸੀ ਕੁੜੀ, 3 ਮਹੀਨੇ ਸਾਡੇ ਕੋਲ ਉੱਥੇ ਰਹੀ ਹੈ ਮੁੰਡੇ ਦੇ ਨਾਲ। ਹਾਂ ਵੀ ਮੈਂ ਇੱਕੇ ਕਮਰੇ ਅਸੀਂ ਮਕਾਨ ਸਾਡਾ ਇੱਕੋ ਪੋਰਸ਼ਨ ਸੀਗਾ, ਅਸੀਂ ਜਿੱਥੇ ਰਹਿੰਦੇ ਸਾਂ, ਮੈਂ ਧੀਆਂ ਤਰ੍ਹਾਂ ਰੱਖੀਏ। ਮੈਂ ਜਿਸ ਦਿਨ ਮੈਨੂੰ ਮਿਲੀ ਸੀ ਸੁਹਾਣੇ ਗੁਰਦੁਆਰੇ ਦੇ ਵਿੱਚ, ਮੈਨੂੰ ਇਹਨੇ ਪੈਰੀ ਹੱਥ ਲਾਏ, ਮੈਨੂੰ ਇਹ ਆ ਕਿ ਪੁੱਤਰ ਮੇਰੀ ਗੱਲ ਸੁਣ, ਇਹ ਹੱਥ ਲਾਉਣ ਦਾ ਨਤੀਜਾ ਪਤਾ ਕੀ ਹੁੰਦਾ? ਜਾਂ ਤਾਂ ਮਾਂ ਪਿਓ ਦੇ ਹੱਥ ਲਾਈ ਦੇ ਜਾਂ ਕਿਤੇ ਸਹੁਰਿਆਂ ਦੇ ਹੱਥ ਲਾਈ ਦੇ। ਆਂਦੇ ਤੁਸੀਂ ਮੇਰਾ ਮਾਂ ਪਿਓ ਵੀ ਜੇ, ਸਹੁਰੇ ਵੀ ਜੇ, ਮੇਰੇ ਦੋਨੋਂ ਜੇ। ਮੈਂ ਪੁੱਤ ਇਹ ਵੇਖ ਲਈ ਆਪਦੇ ਪਿਓ ਦੀ ਪੱਗ ਅਤੇ ਮੇਰੀ ਪੱਗ ਨੂੰ ਕਿਤੇ ਉਛਾਲੀ ਨਾ, ਬਿਲਕੁਲ ਕੋਈ ਇਹ ਨਾ ਹੋਵੇ ਮੈਨੂੰ ਕੋਈ ਉਂਗਲ ਕਰੇ ਇਹ ਗੱਲ ਤੋਂ। ਇਹ ਬੱਚੇ ਨੂੰ ਮੈਂ ਆਪਦੀ ਧੀਆਂ ਵਾਂਗੂ ਰੱਖਿਆ ਉੱਥੇ, ਵੀ ਸਾਰੇ ਗੱਲੋਂ ਕੋਈ ਰਹਿੰਦੀ ਸੀ, ਖਾਂਦੀ ਪੀਂਦੀ ਸੀ ਮੇਰੇ ਕੋਲ, ਇਹਨੂੰ ਮੈਂ ਉੱਥੇ ਦਫ਼ਤਰ ਵੀ ਛੱਡ ਕੇ ਆਉਂਦਾ ਸਾਂ ਸਕੂਲ ਕਾਲਜ ਦੇ ਵਿੱਚ ਮੋਟਰਸਾਈਕਲ 'ਤੇ, ਅਤੇ ਸਾਡੇ ਕੋਲ ਰਹੀਏ। ਫਿਰ ਮੈਂ ਇਹ ਆਖਣ ਲੱਗੀ ਅਸੀਂ ਵਿਆਹ ਕਰਾਉਣਾ, ਮੈਂ ਵਿਆਹ ਕਰਾਉਣਾ ਅਤੇ ਆਪਦੇ ਮਾਂ ਪਿਓ ਨੂੰ ਮਨਾ ਲਾ, ਮੈਂ ਇਹਨਾਂ ਨੂੰ ਲਵ ਮੈਰਿਜ ਨਹੀਂ ਕਰਾਉਣ ਦਿੱਤੀ ਬਿਲਕੁਲ ਹੀ। ਬਾਕੀ ਇਹ ਬੱਚੇ ਉਦੋਂ ਬਾਅਦ ਇੱਥੇ ਆ ਕੇ ਵੀ ਲਾਕਡਾਊਨ ਤੋਂ ਬਾਅਦ ਮੇਰੇ ਕੋਲ ਇੱਥੇ ਆਏ ਨੇ, ਮੇਰੇ ਕੋਲ ਆਉਂਦੀ ਜਾਂਦੀ ਘਰ ਰਹੀ ਹੈ, 2-3 ਵਾਰੀ ਘਰ ਵੀ ਗਈ ਹੈ ਮੇਰੇ ਕੋਲ,
ਮੇਰੇ ਕੰਮ 'ਤੇ ਵੀ ਗਈ ਹੈ। ਮੈਂ ਇਹਨਾਂ ਨੂੰ ਇਹ ਬੇਨਤੀ, ਚਲੋ ਜੇ ਬੱਚੇ ਹੁਣ ਇਹ ਆਪਸੀ ਇਹਨਾਂ ਦੂਰੀ ਪੈ ਗਈ ਹੈ, ਉਹ ਮੈਨੂੰ ਨਹੀਂ ਪਤਾ ਕਿਹੜੀ ਗੱਲ ਤੋਂ ਪਈ ਹੈ। ਨਾ ਫੋਟੋਆਂ ਵਾਇਰਲ ਕੀਤੀਆਂ ਨੇ, ਨਾ ਕਿ ਅੱਜ ਤੱਕ ਹੋਏਗੀਆਂ। ਫੋਟੋਆਂ ਜ਼ਰੂਰ ਨਹੀਂ ਆਉਂਦੀਆਂ, ਖਿੱਚੀਆਂ ਨਾਲ ਦੇ ਨਾਲ ਮੋਟਰਸਾਈਕਲ 'ਤੇ ਖਿਚਾਉਂਦੀ ਸੀ ਸ਼ੌਂਕ ਨਾਲ। ਆਪਾਂ ਇਹ ਨਹੀਂ ਆਉਂਦੇ, ਨਹੀਂ ਖਿਚਾਉਂਦੀ ਚਾਹੁੰਦੀ ਸੀ, ਸਾਰਾ ਕੁਝ ਹੁੰਦਾ ਸੀਗਾ। ਅਤੇ ਬੱਚਾ ਚਲੋ ਅਸੀਂ ਅੱਗੇ ਵੀ ਸਾਡੇ ਧੀ ਪੁੱਤਰ, ਮੈਂ ਕਿਹਾ ਵੀ ਸਾਡਾ ਜਿਹੜਾ ਤੇਰਾ ਮਾਂ ਪਿਓ ਕੱਲ੍ਹ ਨੂੰ ਨਾ ਆਖੇ ਲੱਗੇ, ਫਿਰ ਮੈਨੂੰ ਦੱਸਿਓ ਕੀ ਹੋਊਗਾ ਇਸ ਗੱਲ ਦਾ। ਨਹੀਂ ਮੈਂ ਆਪਣੇ ਮਾਂ ਪਿਓ ਨੂੰ ਮਨਾ ਲਵਾਂਗੀ। ਨਹੀਂ ਫਿਰ ਅੱਜ ਕੀ ਨੋਬਤ ਆ ਗਈ, ਅੱਜ ਥਾਣੇ ਤੱਕ ਪਹੁੰਚੀ ਲੜਕੀ? ਜੀ ਇਹ ਮੈਨੂੰ ਨਹੀਂ ਸੀ ਪਤਾ, ਲੜਕਾ ਜਦੋਂ ਮੈਂ ਘਰੋਂ ਆਇਆ ਵਾਂ, ਇਹ ਲੜਕਾ ਸੁੱਤਾ ਪਿਆ ਸੀਗਾ। ਮੈਂ ਸੁੱਤੇ ਤੋਂ ਚਾਬੀ ਫੜੀ ਹੈ ਮੋਟਰਸਾਈਕਲ ਦੀ, ਮੈਂ ਬਾਜ਼ਾਰ ਗਿਆ ਅਤੇ ਮੈਂ ਅਜੇ ਜਿਹਦੇ ਕੋਲ ਜਾ ਕੇ ਬੈਠਾ ਹੀ ਹਾਂ ਨਾ, ਉਵੇਂ ਮੈਨੂੰ ਫੋਨ ਅੱਪੜ ਗਿਆ ਵੀ ਆਹ ਗੱਲ ਹੋ ਗਈ ਹੈ। ਮੈਂ ਕਿਹਾ ਵੀ ਰੌਲਾ ਪੈਂਦਾ ਵੀ ਕੋਈ ਜਨਾਨੀਆਂ ਦਾ ਵੀ ਘਰ ਗਲੀ ਬਣਦੀ ਵੀ ਹੈ, ਸ਼ਾਇਦ ਕੋਈ ਉੱਥੇ ਰੌਲਾ ਪੈ ਗਿਆ ਹੋਵੇ। ਅੱਛਾ, ਇਸ ਤੋਂ ਪਹਿਲਾਂ ਵੀ ਲੜਕੀ ਵੱਲੋਂ ਕੋਈ ਮੁਕੱਦਮਾ ਦਰਜ ਹੈ ਤੁਹਾਡੇ ਮੁੰਡੇ ਦੇ ਖਿਲਾਫ਼? ਜੀ ਮੈਨੂੰ ਨਹੀਂ ਪਤਾ ਜੀ ਕਿਸੇ ਗੱਲ ਦਾ। ਬਾਕੀ ਇਹ ਵੀ ਕਿ ਮੈਂ ਇਸ ਗੱਲ ਨੂੰ ਨਹੀਂ ਦੇਖਿਆ ਵੀ ਨਾ ਮੈਂ ਇਹਦਾ ਮਾਂ ਇਹਦਾ ਪਿਓ, ਸਗੋਂ ਮੇਰੇ ਘਰ ਵੱਧ ਘੱਟ ਬੋਲ ਕੇ ਆਇਆ ਅਤੇ ਮੈਂ ਉਹਨੂੰ ਹੱਥ ਨਹੀਂ ਚੁੱਕਿਆ। ਮੈਂ ਨਾ ਅਗਲਾ ਇਹ ਆਖੇ ਵੀ ਮੈਂ ਘਰ ਆਇਆ, ਮੇਰੇ ਘਰ ਗੱਲ ਪੈ ਗਿਆ, ਮੈਂ ਕਰ ਨਹੀਂ ਪਿਆ ਇਹਦੇ ਗੱਲ। ਮੈਂ ਪੈਣ ਨੂੰ ਉੱਥੇ ਮੈਂ ਜੋ ਮਰਜ਼ੀ ਕਰ ਸਕਦਾ ਸਾਂ, ਮੈਂ ਉਸ ਗੱਲ ਤੋਂ ਵੀ ਹੀ ਚੁੱਪ ਰਿਹਾ। ਨਹੀਂ ਜਿਹੜੀ ਕੁੜੀ ਇਲਜ਼ਾਮ ਲਗਾ ਰਹੀ, ਉਹਦੇ ਇਲਜ਼ਾਮਾਂ ਬਾਰੇ ਕੀ ਕਹੋਗੇ? ਬੱਚੇ ਗਲਤ ਇਲਜ਼ਾਮ ਕਿਸੇ ਦੀ ਚੁੱਕਣਾ 'ਤੇ ਆ ਕੇ ਬੋਲ ਰਹੇ ਨੇ। ਇਸ ਬਾਬਤ ਜਦੋਂ DSP ਸਾਹਿਬ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਲੜਕੇ ਅਮਨਦੀਪ ਅਤੇ ਲੜਕੀਆਂ ਦੇ ਪਿਤਾ ਵੱਲੋਂ ਦਰਖਾਸਤ ਦਿੱਤੀ ਗਈ ਸੀ, ਜਿਸ ਦੇ ਤਹਿਤ ਇਸ 'ਤੇ ਪਰਚਾ 176/320 ਦਰਜ ਹੈ ਅਤੇ ਉਸ ਨੂੰ ਉਕਤ ਮਾਮਲੇ ਵਿੱਚ ਪਕੜਿਆ ਗਿਆ ਹੈ। ਅਤੇ DSP ਸਾਹਿਬ ਨੇ ਕਿਹਾ ਕਿ ਇਸ ਵਿੱਚ ਲੜਕੇ ਅਤੇ ਲੜਕੀ ਦੋਨੋਂ ਹੀ ਸ਼ਾਮਲ ਨੇ ਅਤੇ ਮਾਂ ਬਾਪ ਖੁਦ ਹੀ ਪਹਿਲਾਂ ਆਪਣੇ ਬੱਚਿਆਂ ਨੂੰ ਇੰਨੀ ਖੁੱਲ੍ਹ ਦਿੰਦੇ ਹਨ ਅਤੇ ਬਾਅਦ ਵਿੱਚ ਉਹਨਾਂ ਦੀਆਂ ਹਰਕਤਾਂ ਦੇ ਪਰਦੇ ਪਾਉਂਦੇ ਨੇ, ਇਸ ਦਾ ਨਤੀਜਾ ਮਾੜਾ ਹੀ ਨਿਕਲਦਾ। ਸਰ ਜੀ, ਕੱਲ੍ਹ ਇੱਕ ਮਾਮਲਾ ਆਇਆ ਸੀ ਕਿ ਲੜਕੀਆਂ ਵੱਲੋਂ ਨਾ ਇੱਕ ਲੜਕੇ ਨੂੰ ਪਕੜਵਾਇਆ, ਉਹ ਲੜਕੀਆਂ ਨਾਲ ਬਲੈਕਮੇਲਿੰਗ ਕਰਦਾ ਸੀ, ਕਹਿੰਦਾ ਮੈਂ ਤੁਹਾਡੀਆਂ ਫੋਟੋਆਂ ਵਾਇਰਲ ਕਰ ਦਾਂਗਾ ਕਿਸ ਤਰੀਕੇ, ਉਹ ਮਾਮਲਾ ਕੀ ਹੈ ਜੀ? ਐਕਚੁਅਲ ਇਹ ਅਮਨਦੀਪ ਸਿੰਘ ਜਲਾਲਾਬਾਦ ਦਾ ਹੀ ਰਹਿਣ ਵਾਲਾ, 176/20 ਮਹਿੰਦਰ ਸਿੰਘ ਦੀ ਲੜਕੀ ਪਰਚਾ ਦਰਜ ਹੋਇਆ ਸੀ ਛੇੜਛਾੜ ਦਾ ਅੰਡਰ ਸੈਕਸ਼ਨ 354 IPC 'ਚ, ਉਹਦੇ 'ਚ ਅਰੈਸਟ ਨਹੀਂ ਸੀ ਹੋਇਆ, ਉਹਦੇ ਵਿੱਚ ਇਹਦੀ ਨੂੰ ਕੱਲ੍ਹ ਜਿਹੜਾ ਹੈਗਾ ਉਹ ਅਰੈਸਟ ਕੀਤਾ ਗਿਆ ਅਤੇ ਅੱਜ ਜਿਹੜਾ ਹੈਗਾ ਉਹ ਕੋਰਟ 'ਚ ਪੇਸ਼ ਕੀਤਾ ਗਿਆ। ਸਰ ਜੇ ਇਹੋ ਜਿਹੇ ਆਦਤ ਲੋਕ ਨੇ ਅਤੇ ਅਜੇ ਵੀ ਲੜਕੀਆਂ ਦੇ ਨਾਲ ਇਸ ਤਰ੍ਹਾਂ ਮਿਲਦਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਅਤੇ ਇਹ ਤਾਂ ਬਹੁਤ ਮਾੜੀ ਗੱਲ ਹੈ। ਇਹ ਬੇਸਿਕ ਜਿਹੜੀ ਹੁਣ ਤੁਸੀਂ ਦੇਖ ਰਹੇ ਹੋ ਵੀ ਇਹ ਸਾਰੇ ਵਿਹਲੇ ਆ, ਇਹ ਜਿਹੜੇ ਵਿਹਲੇ ਲੜਕੇ ਹੈਗੇ, ਬੇਰੁਜ਼ਗਾਰ ਹੈਗੇ ਆ, ਜਿਹੜੇ ਕੋਈ ਕੰਮ ਨਹੀਂ ਕਰਦੇ ਹੈਗੇ, ਉਹ ਉਹਨਾਂ ਦਾ ਜਿਹੜਾ ਹੈਗਾ ਇਹੋ ਜਿਹਾ ਰੁਝਾਨ ਹੈ। ਬਾਕੀ ਇਲਾਕੇ ਇਲਾਕੇ ਦਾ ਫਰਕ ਹੈ, ਆਪਣੇ ਇਸ ਇਲਾਕੇ ਦੇ ਵਿੱਚ ਜਿਹੜੀ ਇਹ 376 ਦੇ ਜਾਂ 354 ਦੇ ਕਾਫੀ ਮਾਮਲੇ ਜਿਹੜੇ ਆਉਂਦੇ ਆ। ਲੋਕਾਂ ਨੂੰ ਆਪ ਮਾਂ ਪਿਓ ਨੂੰ ਤਾਂ ਇਹ ਉਜਾਗਰ ਹੋਣ ਦੀ ਲੋੜ ਹੈਗੀ ਹੈ। ਆਪਣੇ ਜਲਾਲਾਬਾਦ ਏਰੀਏ 'ਚ ਬੇਸਿਕਲੀ ਮਾਂ ਬਾਪ ਵੀ ਜਿਹੜਾ ਹੈਗਾ ਇਹਨਾਂ ਲੋਕਾਂ ਦਾ ਸਾਥ ਦਿੰਦੇ ਆ। ਬੜੀਆਂ ਨਾਬਾਲਗ ਜਿਹੜੀਆਂ ਕੁੜੀਆਂ ਹੈਗੀਆਂ ਨੇ ਉਹਨਾਂ ਦੇ ਵਿਆਹ ਕਰਾ ਕੇ ਉਹਨਾਂ ਨੂੰ ਭਜਾ ਕੇ ਮਾਂ ਬਾਪ ਦਾ ਉਹਦੇ 'ਚ ਹੱਥ ਹੁੰਦਾ। ਅਸੀਂ ਬੜਾ ਉਹਨਾਂ ਨੂੰ ਸਮਝਾਉਂਦੇ ਹਾਂ ਵੀ ਇਹਦਾ ਨਹੀਂ ਹੋ ਸਕਦਾ, ਪਰ ਫਿਰ ਵੀ ਉਹਨਾਂ ਦਾ ਇਹੀ ਇੱਛਾ ਹੁੰਦੀ ਹੈ ਵੀ ਨਹੀਂ ਹੁਣ ਕੁੜੀ ਸਾਡੇ ਕੋਲ ਆ ਗਈ, ਅਸੀਂ ਕੁੜੀ ਨਹੀਂ ਮੋੜਨੀ, ਤਾਂ ਉਹ ਇਹ ਅਵੇਅਰਨੈਸ ਦੀ ਲੋੜ ਹੈ। ਆਵਾਜ਼ ਏਕਮ TV ਲਈ ਪੱਤਰਕਾਰ ਗੁਰਪ੍ਰੀਤ ਸਿੰਘ ਭੁੱਲਰ ਦੀ ਰਿਪੋਰਟ।